ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਗੁਰਿੰਦਰ ਸਿੰਘ। ਸਾਰਿਆਂ ਨੂੰ ਪਹਿਲਾਂ ਤਾਂ ਮੇਰੇ YouTube ਚੈਨਲ ਸੰਗਰੂਰ ਡਾਈ 'ਚ ਤੁਹਾਡਾ ਸਵਾਗਤ ਹੈ। ਅੱਜ ਮੈਂ ਫਿਰ ਬਰਤਨ ਡਿਸ਼ 100 ਬਰਤਨ ਡਿਸ਼ ਬਾਰੇ ਗਲੂ ਪਾ ਰਿਹਾ। ਇਸ ਸਾਰਿਆਂ ਨੂੰ ਪਹਿਲਾਂ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਹੋਣ। ਨਵਾਂ ਸਾਲ ਤੁਹਾਡੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਲੈ ਕੇ ਆਵੇ ਅਤੇ ਪਰਮਾਤਮਾ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਕਰੇ। ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਮੈਂ 100 ਬਰਤਨ ਡਿਸ਼ ਬਾਰ 'ਚ ਗਲੂ ਪਾ ਰਿਹਾ। ਪਾਰਟ ਅਗਲੇ ਦੇ ਵਿੱਚ ਤੁਹਾਡਾ ਸਵਾਗਤ ਹੈ। ਪਲੀਜ਼ ਘਰ ਟਰਾਈ ਨਾ ਕਰਿਓ, ਤੁਸੀਂ ਜਲ ਸਕਦੇ ਹੋ। ਇਹ ਜਿਹੜੀ ਫੋਟੋ ਆ ਉਹ ਮੈਂ ਇੰਸਟਾਗ੍ਰਾਮ ਦੇ ਵਿੱਚ ਪਾ ਦੂੰਗਾ, ਠੀਕ ਹੈ। ਤੁਸੀਂ ਪਲੀਜ਼ ਘਰ ਟਰਾਈ ਨਾ ਕਰਿਓ, ਠੀਕ ਹੈ। ਇਹ ਆਪਾਂ ਇਹਦੀ ਜਿਹੜੀ ਫੋਟੋ ਇੰਸਟਾਗ੍ਰਾਮ ਦਾ ਲਿੰਕ ਡਿਸਕ੍ਰਿਪਸ਼ਨ ਮਿਲ ਜੂਗਾ। ਜੇ ਤੁਸੀਂ ਇੰਸਟਾਗ੍ਰਾਮ 'ਤੇ ਵੀਡੀਓ ਦੇਖਦੇ ਹੋ ਤਾਂ ਮੈਨੂੰ ਇੰਸਟਾਗ੍ਰਾਮ ਨੂੰ ਫੋਲੋ ਕਰ ਲਓ। ਜੇ ਮੇਰੇ ਫੇਸਬੁੱਕ ਪੇਜ 'ਤੇ ਵੀਡੀਓ ਦੇਖਦੇ ਹੋ ਤਾਂ ਮੇਰੇ ਫੇਸਬੁੱਕ ਪੇਜ ਨੂੰ ਲਾਈਕ ਕਰ ਲਓ। ਜੇ ਤੁਸੀਂ ਕਮੈਂਟ ਕਰਕੇ ਦੱਸਿਆ ਅਗਰ ਕੋਈ ਆਪਾਂ ਗਲੂ ਬਣਾਉਣਾ ਹੋਰ ਕੀ ਬਣਾਈਏ, ਆਪਾਂ ਉਹੀ ਟਰਾਈ ਕਰਾਂਗੇ ਪਲੀਜ਼, ਠੀਕ ਹੈ। ਆਪਾਂ ਉਹੀ ਕਮੈਂਟ ਕਰਾਂਗੇ, ਉਹੀ ਟਰਾਈ ਕਰਾਂਗੇ, ਠੀਕ ਹੈ। ਜੇ ਤੁਸੀਂ ਮੇਰੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਲਾਈਕ ਕਰ ਲਓ। ਇਹੋ ਜਿਹੀ ਵੀਡੀਓ ਦੁਬਾਰਾ ਦੇਖਣਾ ਚਾਹੁੰਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਦੇ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦਬ ਲਓ। ਮੇਰੀ ਵੀਡੀਓ ਸਾਰਿਆਂ ਨੂੰ ਪਹਿਲਾਂ ਦੇਖਣ ਲਈ। ਮਿਲਦੇ ਹਾਂ ਹੋਰ ਵੀਡੀਓ 'ਚ। ਬਾਏ, ਟੇਕ ਕੇਅਰ, ਜੈ ਹਿੰਦ, ਜੈ ਭਾਰਤ।